ਇਹ ਮਾਡਲ ਹੈ ਜੀ ਆਪਣਾ ਸ਼ੌਕਰ ਵਾਲਾ ਤੇ ਬਿਨਾ ਬੈਟਰੀ ਤੋਂ ਇਹ ਆਪਣਾ ਬੈਟਰੀ ਵਾਲਾ ਆਉਂਦਾ ਸੀਗਾ ਪਹਿਲਾਂ ਸ਼ੌਕਰ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਫਰੰਟ ਤੇ ਵੀ ਗੇਅਰ ਮਿਲਣਗੇ, ਬੈਕ ਤੇ ਵੀ ਗੇਅਰ ਮਿਲਣਗੇ ਤੇ ਇਹ ਬਾਕਸ ਹੈਗਾ ਤੁਸੀਂ ਕਦੋਂ ਵੀ ਆਪਣਾ ਇਹਦੇ ਵਿੱਚ ਬੈਟਰੀ ਫਿੱਟ ਕਰਾ ਸਕਦੇ ਹੋ, ਵੀ ਕੱਲ੍ਹ ਨੂੰ ਜੇ ਮੋਟਰ ਲਵਾਉਣਾ ਚਾਹੁੰਦੇ ਹੋ ਲਵਾ ਸਕਦੇ ਹੋ। ਬੈਕ ਤੇ ਤੁਹਾਨੂੰ ਮਗਰਾਟ ਮਿਲੂਗਾ, ਨਵੇਂ ਟਾਇਰ ਹੋਣਗੇ ਬਿਲਕੁਲ ਜੀ ਫਰੈਸ਼, ਇਹ ਚੀਜ਼ ਮਿਲੂਗੀ। ਤੇ ਬਾਕੀ ਗੇਅਰ ਸ਼ਮਾਨੋ ਦੇ ਮੂਹਰੇ ਵੀ ਤੁਹਾਨੂੰ ਮਗਰਾਟ ਮਿਲੂਗਾ, ਮੂਹਰੇ ਡਿਸਕ ਬ੍ਰੇਕ, ਮਗਰ ਡਿਸਕ ਬ੍ਰੇਕ। ਇਹਦੇ ਵਿੱਚ ਕੱਲ੍ਹ ਨੂੰ ਬੈਟਰੀ ਵੀ ਲਵਾ ਸਕਦੇ ਹੋ, ਕਦੋਂ ਵੀ ਲਵਾ ਸਕਦੇ ਹੋ ਬੈਟਰੀ।